नेक्स्ट टॉपिक अपना क्लासिफिकेशन बेस्ड ऑन द शेप ऑफ द कोर ते है कि कोर का आकार किस तरीके का होगा। ओदी अपन फर्स्ट टू टाइप्स पढ़ चुके हैं, शेल टाइप ते कोर टाइप ते। आज अपन थर्ड टाइप पढ़ांगे, दैट इज स्प्रिंग टाइप ट्रांसफार्मर। इसके विच की हुंदा जिहड़ी कोर हुंदी है वो सर्कुलर या फिर सेमी सर्कुलर लैमिनेशन कीते जांदे ने। सर्कुलर हुंदा चक्कर ते सेमी सर्कुलर हुंदा अर्ध चक्कर, ठीक है जी। ते एदे विच स्टैटिक ते क्लैंपिंग कीते जांदे आ इकट्ठे ताकि एक रिंग बना सके। हुण स्टैट ते क्लैंप दा मतलब कहिंदे, स्टैट दा मतलब हुंदा खड़ा करना ते क्लैंप दा मतलब हुंदा एक तरह दा बाइंड कर देना चीज नूं, ठीक है, बन्नना। ਤਾਂ ਇਹਦੇ ਵਿੱਚ ਸਟੈਟਿਕ ਤੇ ਕਲੈਂਪਿੰਗ ਕੀਤੀ ਜਾਂਦੀ ਹੈ ਤਾਂ ਕਿ ਇੱਕ ਰਿੰਗ ਬਣਾ ਸਕਣ। ਜਾਂ ਤੁਸੀਂ ਕਹਿ ਸਕਦੇ ਹੋ ਵੀ ਇਸ ਨੂੰ ਖੜਾ ਕਰ ਦਿੱਤਾ ਜਾਂਦਾ ਵਿੱਚ ਤੇ ਉਸ ਨੂੰ ਬੰਨ ਦਿੱਤਾ ਜਾਂਦਾ, ਠੀਕ ਹੈ। ਤਾਂ ਪ੍ਰਾਇਮਰੀ ਤੇ ਸੈਕੰਡਰੀ ਵਾਈਂਡਿੰਗਸ ਜਿਹੜੀਆਂ ਨੇ ਉਸ ਤੋਂ ਬਾਅਦ ਉਸ ਰਿੰਗ ਦੇ ਉੱਪਰ ਬੰਨ ਦਿੱਤੀਆਂ ਜਾਂਦੀਆਂ ਨੇ। ਇਹਦਾ ਨੁਕਸਾਨ ਕੀ ਹੈ ਇਸ ਤਰ੍ਹਾਂ ਦੀ ਕੰਸਟਰਕਸ਼ਨ ਦਾ, ਰਿੰਗ ਟਾਈਪ ਕੰਸਟਰਕਸ਼ਨ ਦਾ, ਕਿ ਇਹਦੇ ਵਿੱਚ ਇੱਕ ਡਿਫਿਕਲਟੀ ਆਉਂਦੀ ਹੈ, ਇੱਕ ਮੁਸ਼ਕਿਲ ਆਉਂਦੀ ਹੈ। ਕਿਵੇਂ ਮੁਸ਼ਕਿਲ ਆਉਂਦੀ ਹੈ ਕਿ ਵਾਈਂਡਿੰਗ ਜਿਹੜੀ ਹੈਗੀ ਹੈ ਪ੍ਰਾਇਮਰੀ ਤੇ ਸੈਕੰਡਰੀ ਵਾਈਂਡਿੰਗ ਹੈਗੀ ਹੈ, ਇਸਨੂੰ ਇਸਦੀ ਜਿਹੜੀ ਆਪਾਂ ਵਾਈਂਡਿੰਗ ਕਰਦੇ ਹਾਂ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੇ ਕਰਨੀ ਇਹਦੇ ਵਿੱਚ, ਕਿਉਂਕਿ ਇਹਦੀ ਸ਼ੇਪ ਹੀ ਇਹੋ ਜਿਹੀ ਹੁੰਦੀ ਹੈ ਗੋਲ ਆਕਾਰ, ਠੀਕ ਹੈ ਜੀ। ਤਾਂ ਇਹ ਟਰਾਂਸਫਾਰਮਰ ਜਿਹੜੇ ਨੇ ਵਰਤੇ ਕੀਤੇ ਜਾਂਦੇ ਨੇ। ਟਰਾਂਸਫਾਰਮਰ ਆਮ ਤੌਰ ਤੇ ਇੱਕ ਇੰਸਟਰੂਮੈਂਟ ਟਰਾਂਸਫਾਰਮਰ ਨੇ ਇੱਕ ਤਰ੍ਹਾਂ ਦਾ, ਠੀਕ ਹੈ। ਤੇ ਇਹਨੂੰ ਆਪਾਂ ਵਰਤਦੇ ਹਾਂ ਇੱਕ ਤਰ੍ਹਾਂ ਦਾ, ਆਪਾਂ ਬੇਸਿਕਲੀ ਸੀਟੀ ਵੀ ਕਹਿ ਸਕਦੇ ਹਾਂ ਕਰੰਟ ਟਰਾਂਸਫਾਰਮਰ, ਠੀਕ ਹੈ। ਇੰਸਟਰੂਮੈਂਟ ਟਾਈਪ ਟਰਾਂਸਫਾਰਮਰ ਦੇ ਟਾਈਪ ਹੁੰਦੇ ਆ ਸੀਟੀ ਪੀਟੀ, ਦੈਟ ਇਜ਼ ਕਰੰਟ ਟਰਾਂਸਫਾਰਮਰ ਐਂਡ ਪੋਟੈਂਸ਼ੀਅਲ ਟਰਾਂਸਫਾਰਮਰ। ਤਾਂ ਇਹਨੂੰ ਜਿਹੜਾ ਹੈਗਾ ਹਾਈ ਵੋਲਟੇਜ ਤੇ ਹਾਈ ਕਰੰਟ ਜਿੱਥੇ ਜ਼ਰੂਰਤ ਹੋਵੇ ਉੱਥੇ ਇਸਦੀ ਵਰਤੋਂ ਕੀਤੀ ਜਾਂਦੀ ਹੈ।